मौके दी पंजाब सरकार द्वारा बिजली दे रेटां च कीते वादे तो बाद कांग्रेस सरकार लगातार लोकां ते विरोधियों दे निशाने ते बनी हुई है, जिस दे चलदे आम आदमी पार्टी लगातार बिजली दे रेटां नूं लेके कांग्रेस खिलाफ संघर्ष करदी नजर आ रही है, जिस कारण आप दे लीडरां तो बाद हुण आप दे वर्कर भी संघर्ष विच शामिल हो गए ने। जिस दे चलदे जलंधर च आप दे वर्करां ने गढ़ शंकर दे MLA जय कृष्ण सिंह नाल मिल के जलंधर दे DC बरिंदर कुमार नूं मंग पत्र सौंपिया, जिस च उन्होंने कैप्टन सरकार वल्लों बिजली दे बधाए रेटां नूं घट करन दी मंग कीती। इस मौके मीडिया दे रूबरू ਹੁੰਦਿਆਂ ਗੜ ਸ਼ੰਕਰ ਦੇ MLA ਜੈ ਕ੍ਰਿਸ਼ਨ ਸਿੰਘ ਨੇ ਕਾਂਗਰਸ ਸਰਕਾਰ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਹੋਏ ਕੈਪਟਨ ਅਮਰਿੰਦਰ ਸਿੰਘ ਤੇ ਵਾਅਦਾ ਖਿਲਾਫੀ ਦੇ ਦੋਸ਼ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਕੈਪਟਨ ਸਰਕਾਰ ਵੱਲੋਂ ਲੋਕਾਂ ਨਾਲ ਕੀਤੇ ਗਏ ਵਾਅਦੇ ਪੂਰੇ ਨਹੀਂ ਕੀਤੇ ਗਏ, ਕਿਉਂਕਿ ਚੋਣਾਂ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਮੈਨੀਫੈਸਟੋ 'ਚ ਕਿਹਾ ਸੀ ਕਿ ਉਹ ਬਾਦਲ ਸਰਕਾਰ ਦੁਆਰਾ ਪ੍ਰਾਈਵੇਟ ਥਰਮਲ ਪਲਾਟਾਂ ਦੇ ਨਾਲ ਕੀਤੇ ਗਏ ਸਮਝੌਤੇ ਤੇ ਰਿਵਿਊ ਕਰਕੇ ਬਿਜਲੀ ਦੇ ਰੇਟਾਂ ਨੂੰ ਕੈਨਸਲ ਕਰਵਾਉਣਗੇ, ਪਰ ਕੈਪਟਨ ਸਾਹਿਬ ਤਾਂ ਸਾਰੇ ਵਾਅਦੇ ਭੁੱਲ ਕੇ ਸ਼ਿਮਲਾ 'ਚ ਗਰਮੀ ਦੀਆਂ ਛੁੱਟੀਆਂ ਮਨਾ ਰਹੇ ਨੇ। ਇਸ ਮੌਕੇ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਤੇ ਕਾਫੀ ਤਿੱਖੇ ਵਾਰ ਕੀਤੇ। ਆਪਣੀ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਡਿਪਟੀ ਕਮਿਸ਼ਨਰ ਨੇ ਉਹਨਾਂ ਦੇ ਰਾਸਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਕੈਪਟਨ ਸਿੰਘ ਅਮਰਿੰਦਰ ਸਿੰਘ ਜੀ ਨੂੰ ਜਿਹੜੇ ਅਸੀਂ ਮੰਗ ਪੱਤਰ ਦੇ ਰਹੇ ਹਾਂ ਕਿ ਜਿਹੜੇ ਉਹਨਾਂ ਨੇ ਲੋਕਾਂ ਦੇ ਨਾਲ ਇਲੈਕਸ਼ਨ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਜੋ ਬਾਦਲ ਸਰਕਾਰ ਨੇ ਲੋਕਾਂ ਦੀ ਲੁੱਟ ਦੇ ਲਈ ਪ੍ਰਾਈਵੇਟ ਬਿਜਲੀ ਜਿਹੜੇ ਥਰਮਲ ਪਲਾਂਟ ਨੇ ਉਹਨਾਂ ਨਾਲ ਸਮਝੌਤੇ ਕੀਤੇ ਸੀ, ਇਹਨਾਂ ਨੇ ਆਪਣੇ ਮੈਨੀਫੈਸਟੋ ਵਿੱਚ ਰੱਖਿਆ ਸੀ ਕਿ ਅਸੀਂ ਉਹਨੂੰ ਰਿਵਿਊ ਕਰਾਂਗੇ ਜਾਂ ਜਿਹੜੇ ਉਹਨਾਂ ਦਾ ਰੇਟ ਆ ਉਹ ਆਪਾਂ ਜਿਹੜੇ ਆ ਕੈਂਸਲ ਕਰ ਦਿਆਂਗੇ। ਪਰ ਪਿਛਲੇ 2-2.5 ਸਾਲ ਤੋਂ ਕੈਪਟਨ ਸਾਹਿਬ ਜਿਹੜੇ ਆ ਸ਼ਿਮਲੇ ਦੀਆਂ ਪਹਾੜੀਆਂ ਦੇ ਵਿੱਚ ਗਰਮੀਆਂ 'ਚ ਆਰਾਮ ਕਰ ਰਹੇ ਆ ਔਰ ਪੰਜਾਬ ਦੇ ਲੋਕ ਬਿਜਲੀ ਨੂੰ ਲੈ ਕੇ ਜਿਹੜੇ ਤਰਾਹੀ ਮਾਮ ਕਰ ਰਹੇ ਆ ਔਰ ਜਿਹੜੇ ਬਿਜਲੀ ਦੇ ਰੇਟ ਆ ਉਹ ਅਸਮਾਨ ਨੂੰ ਛੂ ਰਹੇ ਆ। ਅਸੀਂ ਅੱਜ ਮੰਗ ਪੱਤਰ ਦਿੱਤਾ ਹੈ ਕਿ ਬਿਜਲੀ ਦੇ ਰੇਟਾਂ ਦੇ ਵਿੱਚ ਕਟੌਤੀ ਕੀਤੀ ਜਾਵੇ। ਜਦੋਂ ਦਿੱਲੀ ਦੀ ਅਰਵਿੰਦ ਕੇਜਰੀਵਾਲ ਦੀ ਸਰਕਾਰ 1 ਰੁਪਏ ਦੀ ਬਿਜਲੀ ਯੂਨਿਟ ਦੇ ਸਕਦੀ ਹੈ ਤਾਂ ਪੰਜਾਬ ਜਿਹੜਾ ਬਿਜਲੀ ਅੱਪ ਪੈਦਾ ਕਰਦਾ ਉਹ ਕਿਉਂ ਨਹੀਂ ਦੇ ਸਕਦਾ? ਜੇਕਰ ਇਹ ਸਾਡੀ ਮੰਗ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਜਿਹੜਾ ਗੌਰ ਨਾ ਫਰਮਾਇਆ, ਲੋਕਾਂ ਦੀਆਂ ਮੰਗਾਂ ਦੇ ਉੱਤੇ ਨਾ ਜਿਹੜਾ ਗੌਰ ਕੀਤਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ ਬਹੁਤ ਵੱਡੇ ਲੈਵਲ ਤੇ ਜਿਹੜਾ ਸੰਘਰਸ਼ ਕਰੇਗੀ। ਕਿੰਨਾ ਕੁ ਸਮਾਂ ਦਿੰਦੇ ਹੋ ਪੰਜਾਬ? ਅਸੀਂ ਲਗਭਗ 1 ਹਫ਼ਤੇ ਤੋਂ ਬਾਅਦ ਜਿਹੜਾ ਆਪਣਾ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ ਲੀਕ ਦੇਵਾਂਗੇ। ਵੈਸੇ ਅੱਜ ਵੀ ਸਾਡੀ ਪਾਰਟੀ ਵੱਲੋਂ ਸਾਡੇ ਜਿਹੜੇ ਹੋਰ ਨੁਮਾਇੰਦੇ ਨੇ, ਸਾਡੇ ਕੋਰ ਕਮੇਟੀ ਮੈਂਬਰ ਨੇ ਔਰ ਸਾਡੇ MLA ਸਾਹਿਬਾਨ ਨੇ, ਉਹ ਅੱਜ ਜਿਹੜੇ ਸਾਡੇ ਗਵਰਨਰ ਸਾਹਿਬ ਨੂੰ ਰਾਜਪਾਲ ਜੀ ਨੂੰ ਮਿਲਣ ਗਏ ਨੇ ਇਸੇ ਇਸ਼ੂ ਦੇ। ਚੱਕਦੇ TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ 'ਤੇ ਕਲਿੱਕ ਕਰਨਾ ਨਾ ਭੁੱਲਿਓ।